अगर मैं सिंगर दे लाइफस्टाइल दी गल करां, निजी जिंदगी दे विच की ज़्यादा करना पसंद है तुहानू? मैनू सीखना वधिया लगता, चीज़ां नवीं नवीं सीखना, हिस्टरी दीआं वीडियोज़ देखना, हिस्टरी रिलेटड वीडियोज़ देखना, मूवीज़ देखना, मैनू वधिया लगता, नवें नवें कॉन्सैप्ट सोचना। बहुत सेंसिटिव इशूज़ से भी मुद्दे चक के जा रहे हैं तो फिल्मा बन रही ने, बट तुसी कहता है कि जो पंजाब दे विच हुण हाल ही दे विच इसनूं लैके कॉन्ट्रोवर्सी भी हुई सी, सो उसनूं लैके तुसी की कहोगे फिल्म दे विच की ज़्यादा विखाया जाए? जो मेरा करैक्टर है इन्ना हार्ड क्यों है? हाँ करके तो नहीं दिता करैक्टर हो सकता जी, ये सिमरी जी भाजी ने मे बी उन्होंने देखे होना लुक, सो देखने भी मैं बड़ा खतरनाक जहा लग रहा कहते मैं अखा देख के दिता होना तुम नहीं मैं देखो नहीं लगता जी उदा नहीं है। की कॉम्प्लीमेंट सब तो ज्यादा वधिया मिले किसी कुड़ी को? एक किसी ने कॉम्प्लीमेंट दिता सीगा कि यार काश थोड़िया अखा मतलब मेरी अखा आंदियां, मतलब कहते रहते जरूरी नहीं कुड़ियां मुंडे भी कहते रहते वधिया लगता इन्हां नूं, मैं वधिया लगता। एटीट्यूड ईगो वाली फाइट भी सेम सेम, तेरी मेरी मिलती है हाइट भी सेम सेम, ताही तां साडे च प्यार पूरा पूरा साडी सेम सेम एज सोहणी है, ताही तां साडे च प्यार पूरा पूरा साडी सेम सेम एज सोहणी है। सत श्री अकाल, तुसीं देख रहे हो डेली पोस्ट पंजाबी ते मैं हां जसवीर कौर। सो अज मेरे नाल एक ऐसे आर्टिस्ट मौजूद है जो मेरे नालों ज़्यादा थके पए हैं, सिंगा जी। मैं कहां मैं वेट करके नहीं इन्ना थकी, तुसीं बोल बोल थक गए। बिल्कुल जी, सत श्री अकाल जी, मैं ठीक हाँ, तुसीं किवें ठीक हो जी? वधिया। मैं क्या मैनूं इदां लग रहा है तुसीं ट्रेलर वेख के सीधा बस आ के ते कुर्सी ते बैठ गए, तुहाडी लुक उदां दी ही है सेम, तां दसोंगे आपदी लुक बार? हाँ बिल्कुल, मैं वैसे वो थोड़ा जिहा ड्रैसअप उदां दा ही रख्या जिद्दां मैं क्या मूवी आउणी है, सो लोग रिलेट करते हैं थोड़ा जहा, चंगा लगता। ताइया कुर्ते पजामे च पूरी टौर कड़ी हुई है, मुंडे तो होंगे क्रीज नहीं मतलब वो होनी चाहिए इधर है, ताइ फुल टिप टॉप कुड़िया जिमें कुड़िया दे सब सैटअप कर दी है, तो तुसी अज पूरे कुर्ते पजामे नूं किता होया? हाँ मैनूं वधिया लगता जी, मैनूं इदा वधिया ड्रैसअप ते गुड फ्रैगनेंस मैनूं वधिया लगता जी। अगर मैं सिंगर दे लाइफस्टाइल दी गल करां, निजी जिंदगी दे विच की ज़्यादा करना पसंद है तुहानू बतौर अदाकार? सिंगिंग हो गया, एक्टिंग हो गया, ये तो सब करते ही हो, बट अगर टाइम फ्री टाइम जदों हुंदा है तो की करदे हो तुसी? मैनू सीखना वधिया लगता, चीज़ां नवीं नवीं सीखना, हिस्टरी दीआं वीडियोज़ देखना, हिस्टरी रिलेटड वीडियोज़ देखना, मूवीज़ देखना, मैनू वधिया लगता, नवें नवें कॉन्सैप्ट सोचना, ਉਹ ਵਧੀਆ ਲੱਗਦਾ। ਜੋ ਆਈ ਗੈਸ ਜੋ ਵਧੀਆ ਲੱਗਦਾ ਉਹ ਹੀ ਆ ਰਿਹਾ ਹੈ ਮਾਈਨਿੰਗ, ਬਿਕੋਜ਼ ਬੜੇ ਅਲੱਗ ਮੁੱਦੇ 'ਤੇ ਬਣੀ ਹੈ ਫਿਲਮ। ਦੇਖ ਰਹੇ ਹਾਂ ਕਿ ਪੰਜਾਬੀ ਸਿਨੇਮਾ ਬਹੁਤ ਜ਼ਿਆਦਾ ਗਰੋ ਕਰ ਰਿਹਾ ਹੈ, ਬਹੁਤ ਸੈਂਸਿਟਿਵ ਇਸ਼ੂਜ਼ 'ਤੇ ਵੀ ਮੁੱਦੇ ਚੱਕ ਕੇ ਜਾ ਰਹੇ ਨੇ ਅਤੇ ਫਿਲਮਾਂ ਬਣ ਰਹੀਆਂ ਨੇ, ਬਟ ਤੁਸੀਂ ਕਹਿੰਦਾ ਹੈ ਕਿ ਜੋ ਪੰਜਾਬ ਦੇ ਵਿੱਚ ਹੁਣ ਹਾਲ ਹੀ ਦੇ ਵਿੱਚ ਇਸ ਨੂੰ ਲੈ ਕੇ ਕੰਟਰੋਵਰਸੀ ਵੀ ਹੋਈ ਸੀ, ਸੋ ਉਸ ਨੂੰ ਲੈ ਕੇ ਤੁਸੀਂ ਕੀ ਕਹੋਗੇ ਫਿਲਮ ਦੇ ਵਿੱਚ ਕੀ ਜ਼ਿਆਦਾ ਵਿਖਾਇਆ ਜਾਵੇਗਾ? ਫਿਲਮ ਦੇ ਵਿੱਚ ਦੋ ਕਰੈਕਟਰ ਨੇ ਜਿਹੜੇ ਇੱਕ ਦੂਸਰੇ ਦੇ ਓਪੋਜ਼ਿਟ ਨੇ, ਅਤੇ ਮਾਈਨਿੰਗ ਦਾ ਕੰਮ ਕਰਦੇ ਨੇ, ਅਤੇ ਉਹਨਾਂ ਕਿੱਦਾਂ ਕਿੱਦਾਂ ਅੱਗੇ ਹੁੰਦਾ ਮਤਲਬ ਲਾਈਫ ਮਾਈਨਿੰਗ ਦੇ ਵਿੱਚ ਕਿੱਦਾਂ ਕਿੱਦਾਂ ਕਿਹਨਾਂ ਕਿਹਨਾਂ ਨਾਲ ਡੀਲ ਕਰਨਾ ਪੈਂਦਾ ਉਹਨਾਂ ਨੂੰ, ਅਤੇ ਮੇਰਾ ਥੋੜ੍ਹਾ ਜਿਹਾ ਨੈਗੇਟਿਵ ਹੈ, ਮੈਂ ਬੜਾ ਗੁੱਸੇਖੋਰ ਹਾਂ, ਸ਼ਾਇਦ ਵਿੱਚ ਮੂਵੀ 'ਤੇ ਜਾ ਕੇ ਪਤਾ ਲੱਗਦਾ ਕਿ ਮੈਂ ਗੁੱਸੇਖੋਰ ਕਿਉਂ ਹਾਂ, ਕਿਉਂ ਮੈਂ ਇੰਨਾ ਮਤਲਬ ਸਮਝਦੇ ਹੋ ਨਾ ਜੋ ਮੇਰਾ ਕਰੈਕਟਰ ਹੈ ਇੰਨਾ ਹਾਰਡ ਕਿਉਂ ਹਾਂ। ਅੱਖਾਂ ਕਰਕੇ ਤਾਂ ਨਹੀਂ ਦਿੱਤਾ ਕਰੈਕਟਰ? ਹੋ ਸਕਦਾ ਜੀ, ਇਹ ਸਿਮਰੀ ਜੀ ਭਾਜੀ ਨੇ ਮੇ ਬੀ ਉਹਨਾਂ ਨੇ ਦੇਖਿਆ ਹੋਣਾ ਲੁੱਕ, ਸੋ ਦੇਖਣ ਨੂੰ ਵੀ ਮੈਂ ਬੜਾ ਖਤਰਨਾਕ ਜਿਹਾ ਲੱਗਦਾ ਕਹਿੰਦੇ। ਮੈਂ ਅੱਖਾਂ ਦੇਖ ਕੇ ਦਿੱਤਾ ਹੋਣਾ ਤੁਹਾਨੂੰ? ਨਹੀਂ ਮੈਂ ਉਹ ਦੇਖਣ ਨੂੰ ਲੱਗਦਾ ਜੀ ਉੱਦਾਂ ਨਹੀਂ ਹੈਗਾ, ਕੋਈ ਖਤਰਨਾਕ ਨਹੀਂ ਹੋ ਮਤਲਬ? ਨਹੀਂ ਬਹੁਤ ਪਿਆਰਾ ਜੀ ਮੈਂ। ਸੋ ਪਿਆਰੇ ਸਿੰਘਾਂ ਨੂੰ ਸਭ ਤੋਂ ਜ਼ਿਆਦਾ ਅੱਛਾ ਕੰਪਲੀਮੈਂਟ ਅੱਖਾਂ ਬਾਰੇ ਕੀ ਮਿਲਿਆ? ਕੁੜੀਆਂ ਨੂੰ ਤਾਂ ਮਿਲਦਾ ਹੀ ਹੈ ਜਿਹਨਾਂ ਦੀ ਬਿੱਲੀਆਂ ਅੱਖਾਂ ਹੁੰਦੀਆਂ, ਗ੍ਰੀਨ ਆਈਜ਼ ਤੁਹਾਡੀ, ਅੱਜ ਮੈਂ ਪਹਿਲੀ ਵਾਰ ਤੁਹਾਨੂੰ ਇੰਨੀ ਕਲੋਜ਼ਲੀ ਦੇਖ ਰਹੀ, ਸੋ ਗ੍ਰੀਨ ਆਈਜ਼ ਹੈ ਤੁਹਾਡੀ, ਸੋ ਕੀ ਕੰਪਲੀਮੈਂਟ ਸਭ ਤੋਂ ਜ਼ਿਆਦਾ ਵਧੀਆ ਮਿਲਿਆ ਕਿਸੇ ਕੁੜੀ ਕੋਲੋਂ? ਕੰਪਲੀਮੈਂਟ ਮੈਨੂੰ ਮਿਲਦੇ ਰਹਿੰਦੇ ਆ, ਮੇਰੀਆਂ ਅੱਖਾਂ 'ਤੇ ਤੁਸੀਂ ਕੀ ਕੰਪਲੀਮੈਂਟ ਕਰਨਾ ਚਾਹੋਗੇ? ਮੈਂ ਤੁਹਾਨੂੰ ਕੀ ਕੰਪਲੀਮੈਂਟ ਕਰਨਾ ਚਾਹਾਂਗੀ, ਮੈਂ ਗ੍ਰੀਨ ਆਈਜ਼ ਤਾਂ ਨਹੀਂ, ਨਸ਼ੀਲੀਆਂ ਤਾਂ ਹੈਗੀਆਂ ਤੁਹਾਡੀਆਂ ਅੱਖਾਂ। ਓਹੋ ਮਿਲਦੇ ਰਹਿੰਦੇ ਆ ਜੀ ਸਾਰੇ ਕਹਿੰਦੇ, ਇੱਕ ਇੱਕ ਕਿਸੇ ਨੇ ਕੰਪਲੀਮੈਂਟ ਦਿੱਤਾ ਸੀਗਾ ਕਿ ਯਾਰ ਕਾਸ਼ ਤੁਹਾਡੀਆਂ ਅੱਖਾਂ ਮਤਲਬ ਮੇਰੀਆਂ ਅੱਖਾਂ ਆਉਂਦੀਆਂ, ਮਤਲਬ ਕਹਿੰਦੇ ਰਹਿੰਦੇ ਜ਼ਰੂਰੀ ਨਹੀਂ ਕੁੜੀਆਂ ਮੁੰਡੇ ਵੀ ਕਹਿੰਦੇ ਰਹਿੰਦੇ ਆ, ਵਧੀਆ ਲੱਗਦਾ ਜਿਨ੍ਹਾਂ ਨੂੰ ਮੈਂ ਵਧੀਆ ਲੱਗਦਾ, ਜਿਨ੍ਹਾਂ ਨੂੰ ਮੇਰਾ ਨੇਚਰ ਵਧੀਆ ਲੱਗਦਾ, ਸੋ ਜਿਹੜੇ ਮੈਨੂੰ ਪਿਆਰ ਕਰਦੇ ਨੇ। ਸੋ ਤੁਸੀਂ ਆਏ ਹੋ ਤਾਂ ਤੁਹਾਨੂੰ ਗਾਏ ਬਿਨਾਂ ਤਾਂ ਜਾਣ ਦੇਣਾ ਨਹੀਂ ਆਪਾਂ, ਸੋ ਆਈ ਵੁੱਡ ਲਵ ਕਿ ਅਗਰ ਵਿਊਅਰਸ ਲਈ ਤੁਸੀਂ ਗਾਣਾ ਗਾਓ।
ਓਕੇ ਹਾਉ ਤੇਰਾ ਤੇ ਮੇਰਾ ਬਿੱਲੋ ਚਾਰ ਚਾਹ ਵੀ ਸੇਮ ਸੇਮ ਤੇਰਾ ਤੇ ਮੇਰਾ ਬਿੱਲੋ ਖਰਚਾ ਵੀ ਸੇਮ ਸੇਮ ਐਟੀਟਿਊਡ ਈਗੋ ਵਾਲੀ ਫਾਈਟ ਵੀ ਸੇਮ ਸੇਮ ਤੇਰੀ ਮੇਰੀ ਮਿਲਦੀ ਆ ਹਾਈਟ ਵੀ ਸੇਮ ਸੇਮ ਤਾਂ ਹੀ ਤਾਂ ਸਾਡੇ 'ਚ ਪਿਆਰ ਪੂਰਾ ਪੂਰਾ ਸਾਡੀ ਸੇਮ ਸੇਮ ਏਜ ਸੋਹਣੀ ਹੈ ਤਾਂ ਹੀ ਤਾਂ ਸਾਡੇ 'ਚ ਪਿਆਰ ਪੂਰਾ ਪੂਰਾ ਸਾਡੀ ਸੇਮ ਸੇਮ ਏਜ ਸੋਹਣੀ ਹੈ ਬਹੁਤ ਖੂਬ ਸੇਮ ਏਜ ਤਾਂ ਨਹੀਂ ਹੈ ਵਾਈਬ ਕਿੱਦਾਂ ਸੇਮ ਲੱਗੀ ਤੁਹਾਨੂੰ ਮੇਰੀ ਕਿ ਨਹੀਂ ਨਹੀਂ ਠੀਕ ਹੈ ਜੀ ਸੇਮ ਏਜ ਦਾ ਪੁੱਛ ਕੇ ਦੇਖ ਲਓ ਕੀ ਪਤਾ ਸੇਮ ਹੀ ਹੋਵੇ ਲੈ ਕੁੜੀਆਂ ਤੋਂ ਏਜ ਥੋੜ੍ਹਾ ਪੁੱਛੀ ਦੀ ਹੁੰਦੀ ਹਾਂ ਉਹ ਸੱਚ ਹੈ ਵਾਈਬ ਠੀਕ ਹੈ ਵਾਈਬ ਸੇਮ ਹੈ ਜੀ ਚਲੋ ਬਹੁਤ ਵਧੀਆ ਸੋ ਵਾਈਬ ਮੈਚ ਹੋ ਗਈ ਤਾਂ ਮੈਂ ਲਾਸਟ ਸਵਾਲ ਪੁੱਛੂੰਗੀ ਯੂਥ ਲਈ ਤੁਸੀਂ ਕੀ ਕਹੋਗੇ ਬਿਕੋਜ਼ ਬੜੇ ਇਹੋ ਜਿਹੇ ਮੁੱਦੇ 'ਤੇ ਆ ਰਹੀ ਹੈ ਜੋ ਪੰਜਾਬ ਦੇ ਵਿੱਚ ਬਹੁਤ ਕਾਮਨ ਹੋ ਗਿਆ ਸੋ ਕੀ ਕਹੋਗੇ ਉਹਦੀ ਯੂਥ ਲਈ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਮੈਂ ਬਸ ਇਹੀ ਹੈ ਕਿ 28 April ਨੂੰ ਜਾ ਕੇ ਮੂਵੀ ਦੇਖਿਓ ਅਤੇ ਦੱਸਿਓ ਕਿਵੇਂ ਦਾ ਕੰਮ ਕੀਤਾ ਕਿਵੇਂ ਦਾ ਲੱਗਾ ਤੁਹਾਨੂੰ ਮੇਰੀ ਐਕਟਿੰਗ ਮੇਰਾ ਕਿਰਦਾਰ ਅਤੇ ਬਾਕੀ ਸਾਰਿਆਂ ਨੇ ਮਿਹਨਤ ਕੀਤੀ ਹੈ ਜੀ ਸੋ ਥੈਂਕ ਯੂ ਚੜ੍ਹਦੀ ਕਲਾ 'ਚ ਰਹੋ ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਜੀ ਥੈਂਕ ਯੂ ਸੋ ਮੱਚ ਸੇਮ ਵਾਈਬ ਵਾਲੀ ਨੂੰ ਇਜਾਜ਼ਤ ਦਿਓ ਅਤੇ ਆਪਾਂ ਮਿਲਦੇ ਹਾਂ ਫਿਰ ਸ਼ੋਰ ਥੈਂਕ ਯੂ ਜੀ ਥੈਂਕ ਯੂ ਸੋ ਮੱਚ